अबदाली दियां फौजां वल्लों गुरु के हरमंदर साहब का अपमान होण लगा। इहदे प्रतिकरण विच खालसे ने अपनियां जानां निछावर करन दा प्रण कर लिया। कोई इहो जिहा पिंड नहीं होना जिन्हें सिखी विच वड़ चढ़ के हिस्सा ना पाया होवे, पर जिन्ना लगाओ गुरु नानक देव सिखां दे नाल और गुरु गोबिंद सिंह दे पंथ दे नाल जिन्ना उन्हां दा लगाओ सी बहुत घट बंदियां दा होएगा। बाबा दीप सिंह जी का जन्म पिंड पौ विखे, उन्हां दे पिता दा नाम भगता सी अमर शाक्यो दा नाम भगत सिंह रखिया, उन्हां दी माता दा नाम माता ज्योणी सी। माता पिता उम्र सीधा होंदे जा रहे हैं, शायद घर दे विच औलाद ना होवे, आंदे किसे महापुरश दे कोलों अरदास कराई ते उन्हां दे घर बेटे ने जन्म लिया। उहदा नाम उन्हां दीपा रखिया, दीपा अर दीप तो बनदा रोशनी दा प्रतीक। बाबा दीप सिंह दा जन्म एक बहुत गरीब परिवार विच होया, शायद परमेश्वर ने इस गल का भी माण तोड़िया भी आ जड़े वड्डे वड्डे लोग जिहां दे साडे को धन ना हुंदा साडे बच्चे कुछ नहीं सी बन सकते, जे असी मेहनत ना करदे ते इस तरह नहीं सी उसर सकदे। पर सिखो जिहड़ा भी जीव जगत विच जन्म लेके आउंदा ना ਉਹ ਆਪਣੀ ਕਰਮ ਗਤੀ ਨਾਲ ਲੈ ਕੇ ਆਉਂਦਾ, ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਇਹਨੇ ਵੱਡਿਆ ਹੋ ਕੇ ਕੀ ਬਣਨਾ। ਮਾਂ ਚਾਹੇ ਤੇ ਪੁੱਤਰ ਨੂੰ ਸਾਧ ਬਣਾ ਦੇ, ਮਾਂ ਚਾਹੇ ਬੱਚੇ ਨੂੰ ਸੂਰਮਾ ਬਣਾ ਦੇ, ਮਾਂ ਚਾਹੇ ਤੇ ਬੱਚੇ ਨੂੰ ਖੂਨੀ ਬਣਾ ਦੇ। ਪਹਿਲੀ ਮਾਸਟਰ ਬੱਚੇ ਦੀ ਮਾਂ ਹੈ। ਮੈਂ ਗੱਲ ਕਰ ਰਿਹਾ ਸਾਂ ਬਾਬਾ ਫਰੀਦ ਸਾਹਿਬ ਜੀ ਦੀ ਮਾਂ ਹੀ ਸੀ ਨਾ ਤੇ ਪੁੱਤ ਫਰੀਦਾ ਸਾਰੀ ਦਿਹਾੜੀ ਬੱਚਿਆਂ ਨਾਲ ਖੇਡਦਾ ਰਹਿੰਦਾ, ਕੋਈ ਅੱਲਾ ਜੀ ਕਿਤੇ ਨਮਾਜ਼ ਵੀ ਪੜ੍ਹ ਲਿਆ ਕਰ। ਅੰਮਾ ਅੱਲਾ ਪੜ੍ਹਿਆ ਨਮਾਜ਼ ਕੁਝ ਦਿੰਦਾ, ਕੋਈ ਅੱਲਾ ਦਿੰਦਾ ਵੀ ਆ? ਉਹਨੇ ਆਖਿਆ ਬੇਟਾ ਅੱਲਾ ਦੁੱਧ ਦਿੰਦਾ, ਅੱਲਾ ਖਜੂਰਾ ਦਿੰਦਾ, ਅੱਲਾ ਸ਼ੱਕਰ ਦਿੰਦਾ। ਉਹਨੇ ਆਖਿਆ ਜੇ ਇੰਨੀਆਂ ਮਿੱਠੀਆਂ ਚੀਜ਼ਾਂ ਅੱਲਾ ਨਮਾਜ਼ ਪੜ੍ਹਿਆ ਦਿੰਦਾ ਤੇ ਫਿਰ ਤਾਂ ਮੈਂ ਅੱਜ ਤੋਂ ਸ਼ੁਰੂ ਕਰ ਦਿੰਦਾ। ਫਰੀਦ ਨਮਾਜ਼ ਪੜ੍ਹਨ ਲੱਗ ਪਿਆ ਤੇ ਮਾਂ ਨੇ ਚੋਰੀ ਚੋਰੀ ਪਿੱਛੋਂ ਆਉਣਾ ਤੇ ਜਿਹੜੇ ਮਸੱਲੇ ਤੇ ਬਹਿ ਕੇ ਉਹ ਨਮਾਜ਼ ਪੜ੍ਹਦਾ ਸੀ ਉਹ ਮਸੱਲੇ ਦੇ ਥੱਲੇ ਸ਼ੱਕਰ ਦੀ ਪੁੜੀ ਰੱਖ ਦੇ। ਜਦੋਂ ਉਹਨੇ ਮਸੱਲਾ ਝਾੜਨਾ ਥੱਲੇ ਉਹ ਸ਼ੱਕਰ ਦੀ ਪੁੜੀ ਨਿਕਲਣੀ, ਫਰੀਦ ਨੇ ਛੱਕ ਕੇ ਸ਼ੱਕਰ ਤੇ ਬੜੇ ਖੁਸ਼ ਹੋਣਾ। ਉਹਦੀ ਨਮਾਜ਼ ਵਿੱਚ ਵਾਧਾ ਹੁੰਦਾ ਗਿਆ, ਉਹਦੀ ਬੰਦਗੀ ਵੱਧਦੀ ਗਈ। ਇੱਕ ਦਿਨ ਫਰੀਦ ਨਮਾਜ਼ ਪੜ੍ਹ ਰਿਹਾ ਸੀ ਤੇ ਮਾਂ ਕੰਮ ਵਿੱਚ ਰੁੱਝੀ ਰਹੀ ਤੇ ਉਹਨੂੰ ਸ਼ੱਕਰ ਰੱਖਣੀ ਭੁੱਲੀ ਗਈ। ਉਧਰੋਂ ਫਰੀਦ ਦੇ ਉੱਠਣ ਦਾ ਟਾਈਮ ਹੋ ਗਿਆ, ਉਹਨੇ ਸੋਚਿਆ ਵੀ ਜੇ ਮੈਨੂੰ ਇਹਨੇ ਸ਼ੱਕਰ ਰੱਖਦੀ ਨੂੰ ਵੇਖ ਲਿਆ ਤੇ ਮੇਰੀ ਤੇ ਪਿਛਲੀ ਮਿਹਨਤ ਵੀ ਸਾਰੀ ਵਿਅਰਥ ਜਾਊਗੀ। ਮਾਂ ਦੀ ਅਰਦਾਸ ਬੜੀ ਤਕੜੀ ਹੁੰਦੀ ਆ। ਜਦੋਂ ਫਰੀਦ ਉੱਠਿਆ ਮਸੱਲਾ ਝਾੜਿਆ ਤੇ ਸਿਆਣੀ ਮਾਂ ਭੱਜੀ ਭੱਜੀ ਆਈ, ਆਂਦੀ ਪੁੱਤ ਫਰੀਦਾ ਅੱਜ ਅੱਲਾ ਨੂੰ ਛੇਤੀ ਬਣੀ ਸੀ ਤੇ ਉਹ ਜਾਂਦਾ ਜਾਂਦਾ ਸ਼ੱਕਰ ਦੀ ਪੁੜੀ ਮੈਨੂੰ ਦੇ ਗਿਆ ਸੀ, ਮੇਰੇ ਭਗਤ ਨੂੰ ਦੇ ਦੀ। ਫਰੀਦ ਖਿੜ ਖਿੜਾ ਕੇ ਹੱਸ ਪਿਆ, ਉਹਨੇ ਆਖਿਆ ਮਾਂ ਤੂੰ ਮੈਨੂੰ ਇਹ ਨਹੀਂ ਦੱਸਿਆ ਵੀ ਸ਼ੱਕਰ ਤੋਂ ਬਿਨਾ ਹੋਰ ਵੀ ਕੁਝ ਮਿੱਠਾ ਹੁੰਦਾ। ਫਰੀਦਾ ਸ਼ੱਕਰ ਖੰਡ, ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਦੁੱਧ, ਰੱਬ ਨਾ ਪੁੱਜਣ ਦੁੱਧ। ਇਹ ਵਸਤੂਆਂ ਸਾਰੀਆਂ ਮਿੱਠੀਆਂ ਪਰ ਰੱਬ ਦੇ ਨਾਂ ਤੋਂ ਸਭ ਕੁਝ ਇਹ ਫਿੱਕਾ ਹੀ ਹੈ। ਮਾਤਾ ਹੁਣ ਇਸ ਸ਼ੱਕਰ ਦੀ ਲੋੜ ਨਹੀਂ ਰਹੀ, ਹੁਣ ਤੇ ਮੇਰੇ ਅੰਦਰ ਹੀ ਸ਼ੱਕਰ ਬਣ ਲੱਗ ਪਈ ਹੈ। ਤੋ ਮਾਤਾ ਜਿਉਣੀ ਜੀ ਨੇ ਆਪਣੇ ਪੁੱਤਰ ਨੂੰ ਬਾਣੀਆਂ ਕੰਠ ਕਰਾਈਆਂ, ਉਹਨੂੰ ਗੁਰਮਤਿ ਦੇ ਸੱਚੇ ਵਿੱਚ ਢਾਲਿਆ। 17 ਵਰੇ ਦੀ ਉਮਰ ਹੋਈ ਬਾਬਾ ਦੀਪ ਸਿੰਘ ਜੀ ਦੀ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਇਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ
होले मले दे कट थले संगतां नूं इक ऐलान कीता भी संगतां हुम हुम आके माझे मालवे दुआबे चों श्री आनंदपुर साहिब पहुंचण। महाराज जी का जदों हुक्मनामा सुनिया दूर दराडे तो संगतां वहीरा कस के आनंदपुर साहिब जा रही। मैं इत्थे दो बच्चों की गल कर लगा। एक तो चीचे दे रहन वाला सी जिहदा नाम सी नोधा, ते दूजा सी पौविंड दे रहन वाला जिहदा नाम सी दीपा। संगत नाल रल के जितना यह आनंदपुर साहिब जा रहे हैं, वाह वाह वाह, मैं बेनती करा अपने बच्चों नूं जिहड़े लियाए जे तुसीं भागां वाले जे, अपने बच्चों नूं गुरधामां दे दर्शन ददारे जरूर कराया करो। जिथे पढ़ाई चो बहुत कुछ लभदे हैं गुरु के दर्शनों विचों और संग गुरु की संगत विचों बच्चों नूं बहुत वड्डा ज्ञान मिलता। बाबा दीप सिंह जी गुरु की संगत दे नाल रल के तो ये दवे पचंगी श्री आनंदपुर साहिब पहुंचे। महाराज ने ऐलान किया भी जिन्हें खंडे बाटे का अमृत छकना वो अपना नाम लिखाओ। इन्हां दोवां पचंगियां ने गुरु कलगीधर पातशाह दे हस्त कमलां तो अमृत छकिया सी। वाह वाह वाह। नोधे दा नाम सतगुरां ने नो सिंह रख दिता, दीपे दा नाम सतगुरां ने दीप सिंह रख दिता। एक दिन संगतां ने बेनती कीती, महाराज सानू कई दिन इत्थे आया नूं हो गया, जेकर घर फेरा महाराज ते फेर आके सेवा कर जांगे। महाराज कहन लगे भी तुसी जा सकदे जे सानू कोई इतराज नहीं। छुट्टियां लैन वालियां दा दिन आ गया, ओ लैन भी ओ सदर भी सामने आ गई जेदे विच बाबा दीप सिंह जी खलोते से। जदों चलदिया चलदिया साहब दे लागे आए, वाहिगुरु, ते महाराज कहन लगे ओ दीप सिंह आ ओ तेरे मापिया ते छुट्टी लै ली आ, ते तू बोलता क्यों नहीं, मैं नीवी पा के खलोता। आंदा महाराज मेरे नाल मजाक नहीं कर रहे। महाराज कहन लगे ओ तेरा मेरा मजाक ते बनता ही नहीं गा, मैं तेनू मजाक क्यों करना। आंदा फिर पुछ दे क्यों ने। महाराज कहन लगे भी सारिया ने जो पुछया। आंदा महाराज इन्ना अमृत ते छक लिया पर इन्हें अजे तक अपनी मर्जी नहीं छड़ी। वाहिगुरु। जिदन तुसी खंडे बाटे का अमृत छकाया सी ना, विच एक ए हदायत कीती सी ते जेड़ा सीस है अज तो ये गुरु का हो चुका, ते जेड़ी होमे की किरण वा ना ये सिर विचो जागदी है। महाराज मैं ते उदों तो मर चुका सा, जाना के रहना मैं कौन फैसला करने वाला। जे तुसी हुक्म दियो के ते मैं चला जावांगा, जे हुक्म दियो ते महाराज इत्थे रह जांगा। महाराज कहन लगे भी बाकी ते जा सकदे आ, दीप सिंह साडे कोल रहेगा। महाराज जी देख रेख हेठां पढ़न लगा, पंजाबी देवनागरी गुरमुखी फारसी तमाम बोलियां दा सतगुर ने उस्ताद बना के रस्ता। शास्त्र विद्या दे विच सतगुरु ने निपुण कर दिता। पहला दीपा, फिर अमर शाह के दीप सिंह, जो बाणी पढ़ लग्या फिर भाई दीप सिंह, ते जो बाणी की संथ्या कराउण लग पे फिर बाबा दीप सिंह। बाबा दीप सिंह चौथी डिग्री ते पहुंच गया। पंजवा नाम ओहदा बाबा बंदा सिंह बहादुर दे नाल, जदों मिसलां विच मोढ़े नाल मोढ़ा डाह के जंग लड़े हन, पंजवा नाम बाबा बंदा सिंह बहादुर ने उन्हां दा जिंदा शीर दस्या सी। इन्नियां डिग्रियां हासिल करके भी उन्हां ने गुरु घर की सेवा नहीं छड्डी सेवा। एक दिन बाबा दीप सिंह जी लंगर दे जूठे भांडे मांज रहे सन। मैं सेवा की गल भैणों तुहानूं दसण लगा, जो सुख प्रभ को बिंद की सेवा सो सुख राज न लई, सो सुख राज न लई। ओ राजे महाराजे भी सुख नहीं मान सकते जेड़ा गुरु की सेवा विचों मिलता।
ਤੇ ਸੇਵਾ ਤੇ ਸਿਮਰਨ ਇਹ ਮਹਾਂਪੁਰਸ਼ ਦੱਸਿਆ ਕਰਦੇ ਸੀ। ਦੋ ਖੰਭ ਹਨ ਜਿਹੜੇ ਮਨੁੱਖ ਨੂੰ ਨਿਰੰਕਾਰ ਦੇ ਦੇਸ਼ ਲੈ ਜਾਂਦੇ, ਸੇਵਾ ਤੇ ਸਿਮਰਨ। ਬਾਬਾ ਦੀਪ ਸਿੰਘ ਜੀ ਲੰਗਰ ਵਿੱਚ ਜੂਠੇ ਭਾਂਡੇ ਮਾਂਜ ਰਹੇ ਸੀ। ਇੱਕ ਸਰਬਲੋ ਦੇ ਬਾਟੇ ਨੂੰ ਉਹ ਵਾਰ ਵਾਰ ਮਾਂਜੀ ਜਾ ਰਹੇ ਸੀ, ਵਾਰ ਵਾਰ। ਉਹਨਾਂ ਨੂੰ ਸੀ ਪਤਾ ਵੀ ਮੇਰੇ ਪਿੱਛੇ ਕਲਗੀਆਂ ਵਾਲੇ ਪਾਤਸ਼ਾਹ ਖਲੋਤੇ। ਜਦੋਂ ਉਹਨੇ 5-7 ਵਾਰ ਬਾਟੇ ਨੂੰ ਮਾਂਜਿਆ ਨਾ, ਤੇ ਮਹਾਰਾਜ ਪੁੱਛਣ ਲੱਗੇ, ਉਹ ਦੀਪ ਸਿੰਘਾ ਬਾਟਾ ਮਾਂਜਦਾ ਬਾਟਾ? ਆਂਦਾ, ਨਹੀਂ ਜੀ, ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ, ਹੁਣ ਫਿਰ ਤੂੰ ਕੀ ਮਾਂਜਦਾ? ਆਂਦਾ, ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਮਾਂਜਦਾ ਮਨ। ਉਹ ਦੀਪ ਸਿੰਘਾ, ਤੈਨੂੰ ਕਿਤਨਾ ਪਤਾ ਲੱਗੂ ਇਹ ਤੇਰਾ ਮਨ ਮਾਂਜਿਆ ਗਿਆ? ਆਂਦਾ, ਮਹਾਰਾਜ ਜੀ, ਜਦੋਂ ਮੈਂ ਇਸ ਬਾਟੇ ਨੂੰ ਵਾਰ ਵਾਰ ਲਿਸ਼ਕਾ ਕੇ ਆਪਣਾ ਵਿੱਚ ਮੂੰਹ ਵੇਹਨਾ ਨਾ, ਤੇ ਮੈਨੂੰ ਆਪਣਾ ਚਿਹਰਾ ਦਿੰਦਾ, ਤੇ ਮੈਂ ਨਾ ਅਜੇ ਤੇਰੇ ਅੰਦਰ ਹੋਮੇ ਹੈਗੀ ਆ। ਮਹਾਰਾਜ, ਜਿੱਦਣ ਇਸ ਬਾਟੇ ਵਿੱਚੋਂ ਤੁਹਾਡੀ ਤਸਵੀਰ ਨਜ਼ਰ ਆਏਗੀ ਨਾ, ਮੈਂ ਸਮਝ ਲੂੰਗਾ ਮੇਰੀ ਸੇਵਾ ਮੁਕੰਮਲ ਹੋ ਗਈ ਆ। ਮਹਾਰਾਜ ਨੇ ਚੁੱਕ ਕੇ ਛਾਤੀ ਨਾਲ ਲਾਇਆ, ਆਖਿਆ, ਧੰਨ ਸਿੱਖੀ, ਮੰਗੋ ਪੁੱਤਰ ਦੀਪ ਸਿੰਘਾ, ਜੋ ਤੂੰ ਮੰਗੇਗਾ ਮੈਂ ਤੈਨੂੰ ਉਹੀ ਕੋਈ ਦੇ ਦੇਣਾ। ਸਿੰਘੋ, ਮੰਗਣਾ ਵੀ ਸਾਰਿਆਂ ਨੂੰ ਨਹੀਂ ਆਉਂਦਾ। ਆਂਦਾ, ਮਹਾਰਾਜ, ਇਹ ਪੁੱਠੇ ਜੇ ਤੇ ਵਚਨ ਦਿਓ ਤੇ ਵਰਦਾਨ ਦਿਓ ਕਿ ਜਿਹੜਾ ਮੇਰਾ ਅੰਤ ਸਮਾਂ ਨਾ ਉਹ ਧਰਮ ਯੁੱਧ ਦੇ ਵਿੱਚ ਹੋਵੇ। ਇਹ ਵਰ ਬਾਬਾ ਦੀਪ ਸਿੰਘ ਜੀ ਨੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਆਪ ਮੰਗ ਕੇ ਲਿਆ ਸੀ। ਇੱਧਰ ਗੁਰੂ ਕੇ ਹਰਿਮੰਦਰ ਸਾਹਿਬ ਦਾ ਅਪਮਾਨ ਹੋਣ ਲੱਗਾ। ਉਸ ਵੇਲੇ ਬਾਬਾ ਦੀਪ ਸਿੰਘ ਜੀ ਸ੍ਰੀ ਦਮਦਮਾ ਸਾਹਿਬ ਸੇਵਾ ਨਿਭਾ ਰਹੇ ਸਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਿਖ ਰਹੇ ਸਨ। ਇੱਕ ਗੁਰੂ ਨਾਨਕ ਲੇਵਾ ਸਿੱਖ ਗਿਆ, ਉਹਨੇ ਨਮਸਕਾਰ ਕੀਤੀ, ਫਤਿਹ ਬੁਲਾਈ ਤੇ ਆਖਿਆ, ਬਾਬਾ ਜੀ, ਜਿਹੜੇ ਸਰੂਪ ਆਪ ਲਿਖ ਰਹੇ ਜੇ ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ, ਉਹ ਹਰਿਮੰਦਰ ਸਾਹਿਬ ਨੂੰ ਤੇ ਢਾਉਣ ਦੀਆਂ ਤਿਆਰੀਆਂ ਦੁਸ਼ਮਣ ਕਰ ਰਿਹਾ। ਬਾਬਾ ਜੀ ਨੇ ਕਲਮ ਉੱਥੇ ਰੱਖਤੀ, ਉਹ ਕੀ ਕਹਿ ਰਿਹਾ? ਹਰਿਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਦੁਸ਼ਮਣ ਕਰ ਰਿਹਾ। ਸੱਚ ਹੈ ਬਾਬਾ ਜੀ, ਜੇ ਚੰਦ ਦਿਨਾਂ ਵਿੱਚ ਖਾਲਸਾ ਉੱਥੇ ਨਾ ਪਹੁੰਚਾ, ਤੇਰੇ ਗੁਰੂ ਦਾ ਮੰਦਰ ਮਲੀਆ ਮੇਟ ਕਰ ਦਿੱਤਾ ਜਾਏਗਾ। ਬਾਬਾ ਜੀ ਦੀਆਂ ਅੱਖਾਂ ਵਿੱਚ ਖੂਨ ਆਇਆ, ਦੌਲੇ ਫਰਕ ਉੱਠੇ, ਕਲਗੀਆਂ ਵਾਲੇ ਪਾਤਸ਼ਾਹ ਦੇ ਤਖ਼ਤ ਤੇ ਜਾ ਕੇ ਅਰਦਾਸ ਕੀਤੀ, ਹੇ ਪੰਥ ਦੇ ਸਿਰਜਣਹਾਰ, ਹੇ ਸੱਚੀ ਸਰਕਾਰ ਬਾਜਾਂ ਵਾਲੇ, ਪ੍ਰੀਤਮ, ਮੈਂ ਤੇਰੇ ਚਰਨਾਂ ਜੋਦਲੀ ਕਰਦਾ, ਮੈਂ ਅਰਦਾਸ ਕਰਦਾ ਪਾਤਸ਼ਾਹ, ਜਿੰਨਾ ਚਿਰ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਾ ਦਿੰਦਾ, ਉਹਨਾਂ ਚਿਰ ਤੱਕ ਮੈਂ ਸ਼ਹਾਦਤ ਦੇ ਜਾਮ ਨਹੀਂ ਪੀਊਂਗਾ। ਹੋਣੀ ਕੰਮ ਉੱਠੀ, ਉਹਨੇ ਆਖਿਆ, ਬਾਬਾ ਦੀਪ ਸਿੰਘ, ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹਨ ਦਊਂਗੀ। ਉਹਨੇ ਆਖਿਆ, ਓਏ ਬਚਨ ਹੋਣੀਏ ਸਿੰਘ ਦੇ ਪੂਰੇ ਤੇ ਪੱਕੇ, ਓਏ ਅਸੀਂ ਫੜ ਫੜ ਜਾਮ ਲਗਾ ਦਈਏ, ਓਏ ਸੂਈਆਂ ਦੇ ਨੱਕੇ, ਓਏ ਸਾਨੂੰ ਅੰਮ੍ਰਿਤਸਰ ਵੱਲ ਜਾਂਦੇ ਆ ਅੱਜ ਅੱਜ ਜੜਾ ਟੱਕੇ, ਵੀ ਅਸੀਂ ਖੰਡੇ 18 ਸਿਰ ਦੇ ਐ ਵੇੜੀ ਚੁੱਕੇ। ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਤੋਰੀਆਂ ਚੋਟਾਂ, ਵਾ ਵਾ ਹਸਰੀ ਆਕਾਰ ਦੇ ਠਕਾਰੇ ਲਾ ਕੇ ਗਗਨ ਤਮਾਮਾ ਬਾਜਿਓ, ਪਰੇ ਨਿਸ਼ਾਨੇ ਕਾਓ, ਖੇਤ ਚ ਮੰਡਿਓ ਸੂਰਮਾ, ਆਪ ਚੂਜਣ ਕੋ ਤਾਓ, ਸੂਰਾ ਸੋ ਪਹਿਚਾਨੀਆਂ ਜੋ ਲੜਾ ਤੀਡ ਕੇ ਹੈ ਤਾ, ਪੁਰਜਾ ਪੁਰਜਾ ਕਟ ਮਰਾ, ਸਭ ਹੁਣ ਛੱਜ ਹੈ ਖੇਤ, ਹਰ ਮੂੰਹ ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਉਹ ਵੇਖੋ ਜਵਾਨੀ ਨਾਲ ਲੜਨ ਚੱਲੇ, ਬਾਬਾ ਛਾਪਾ ਮਾਰਿਆ ਜਿੰਨਾ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਚੜ੍ਹ ਤੁਰਿਆ, ਲੈਕੇ ਮਾਲਵੇ ਮਾਝੇ ਦੁਆਬੀਆਂ ਨੂੰ, ਓਏ ਲਾਵਾ ਲਾਵਾ ਫਤਿਹ ਦੀ ਦੇਵੀ ਨਾਲ ਪੜਨ ਤੁਰਿਆ, ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਕਿਸਮਤ ਨਵੀਂ ਪੰਜਾਬ ਦੀ, ਕਿਸਮਤ ਨਵੀਂ ਪੰਜਾਬ ਦੀ ਘੜਨ ਤੁਰੇ, ਓਏ ਕੱਢ ਤੁਰਿਆ। 5,000 ਦਾ ਜਥਾ ਸ੍ਰੀ ਦਮਦਮਾ ਸਾਹਿਬ ਤੋਂ ਭਿੱਖੀ ਵਹਿੰਦਾ, ਇੱਧਰ ਤਰਨ ਤਾਰਨ ਖਾਲਸਾ ਸਾਰਾ ਪੁੱਜਾ ਹੈ, ਇੱਥੇ ਰਾਤ ਕੱਟੀ ਆ, ਅੰਮ੍ਰਿਤ ਵੇਲਾ ਹੋਇਆ, ਬਾਬਾ ਜੀ ਨੇ ਨਿਤ ਨੇਮ ਕੀਤਾ ਤੇ ਫਿਰ ਅਰਦਾਸ ਕੀਤੀ ਆ। ਸਿੰਘੋ, ਅਰਦਾਸ
ਸਿੱਖ ਦਾ ਸਭ ਤੋਂ ਵੱਡਾ ਸਹਾਰਾ ਹੈ ਅਰਦਾਸ। ਭੈਣ ਭਰਾਵੋ ਜਦੋਂ ਕੋਈ ਕੰਮ ਕਰਦੇ ਜੇ ਨਾ, ਭਾਵੇਂ ਡੰਗਰਾਂ ਦੀ ਖੁਰਲੀ ਵੀ ਤੁਸੀਂ ਕਿਉਂ ਨਾ ਬਣਾਉਣੀ ਹੋਵੇ, ਪਹਿਲਾਂ ਗੁਰੂ ਦੇ ਗਾੜੀ ਅਰਦਾਸ ਕਰਿਆ ਕਰੋ। ਜਦੋਂ ਕਿਸੇ ਬੰਨੇ ਤੁਰਦੇ ਜੇ ਨਾ, ਅਰਦਾਸ ਕਰਕੇ ਤੁਰਿਆ ਕਰੋ। ਇੱਕ ਚੌਪਈ ਸਾਹਿਬ ਦਾ ਪਾਠ ਕਰ ਲਿਆ ਕਰੋ ਜਿਹੜੇ ਜਾਣਦੇ ਆ, ਜਿਹੜੇ ਨਹੀਂ ਨਾ ਜਾਣਦੇ ਉਹ ਇੱਕ ਸ਼ਬਦ ਗੁਰੂ ਦਸਮ ਪਾਤਸ਼ਾਹ ਦਾ ਚੇਤੇ ਕਰ ਲਿਓ ਤੇ ਕੰਠ ਜ਼ਰੂਰ ਕਰਿਓ। ਦਿਨਨ ਕੀ ਪ੍ਰਤਾਪ ਦਾ ਇਹ ਸਵਾਈਆਂ ਦਾ ਏ ਵਿੱਚ ਆਉਂਦਾ ਹੈ, ਰੋਗਨ ਤੇ ਅਰ ਸੋਗਨ ਤੇ ਚੱਲ ਜੋਗਨ ਤੇ, ਰੋਗਨ ਤੇ ਅਰ ਸੋਗਨ ਤੇ ਚੱਲ ਜੋਗਨ, ਚੱਲ ਜੋਗਨ ਤੇ ਬਹੁ ਭਾਂਤ ਬਚਾਵੈ ਸਤਰ ਸਤਰ ਅਨੇਕ ਕਲਾਵਤ ਕਹਾਉ। ਵਾਹ ਵਾਹ ਵਾਹ। ਦੁਸ਼ਮਣ ਜਿੰਨੇ ਮਰਜ਼ੀ ਵਾਰ ਕਰ ਲੈ, ਸਤਰ ਅਨੇਕ ਕਲਾਵਤ ਕਹਾਉ, ਤਉ ਤਨ ਏਕ ਨਾ ਲਾਗਨ ਪਾਵੈ। ਰਾਖਤ ਹੈ ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸੰਭੂ ਨਾ ਭੇਟਨ ਪਾਵੈ। ਔਰ ਕੀ ਬਾਤ ਕਹੇ ਕਹਿ ਤੋ ਸੋ, ਸੋ ਪੇਟ ਹੀ ਕੇ, ਸੋ ਪੇਟ ਹੀ ਕੇ ਪਟ ਬੀਜ ਬਚਾ, ਬੀਜ ਬਚਾ। ਇਹ ਸ਼ਬਦ ਸਾਨੂੰ ਸਾਰਿਆਂ ਨੂੰ ਕੰਠ ਹੋਣਾ ਚਾਹੀਦਾ। ਮੋਟਰਸਾਈਕਲ ਤੇ ਜਾਓ, ਸਾਈਕਲ ਤੇ ਜਾਓ, ਗੱਡੀ ਤੇ ਜਾਓ, ਟਰੈਕਟਰ ਲੈ ਕੇ ਜਾਓ, ਇਹ ਸ਼ਬਦ ਬੜਾ ਸਾਰੀ ਬਾਣੀ ਸਹਾਇਕ ਆ। ਪਰ ਮਸਕੀਨ ਜੀ ਕਿਆ ਕਰਦੇ ਸੀ, ਇਹ ਮੌਕੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਸ਼ਬਦ ਉਹ ਸਹਾਇਕ ਹਰ ਪੱਖ ਤੋਂ ਲੱਜਿਆ ਸਿੱਖ ਜੀ ਰੱਖਦਾ ਹੈ। ਤੋ ਬਾਬਾ ਦੀਪ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਸਿੰਘੋ ਜਦੋਂ ਵੀ ਕਿਤੇ ਜੰਗਾਂ ਯੁੱਧਾਂ ਨੂੰ ਚੜ੍ਹਦੇ ਸੀ ਨਾ, ਪਹਿਲਾਂ ਉਹ ਅਰਦਾਸ ਕਰਿਆ ਕਰਦੇ ਸੀ। ਵਾਹਿਗੁਰੂ। ਤੇ ਜੇ ਸਮਾਂ ਥੋੜਾ ਹੋਣਾ ਤੇ ਅਰਦਾਸ ਪਤਾ ਕਿੰਨੀ ਕਰਨੀ, ਉਧਰੋਂ ਤੇ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ, ਉਧਰੋਂ ਆਖਣਾ ਚੜ੍ਹਦੇ ਦੀ ਲਾਜ ਰੱਖੀ, ਕੋਈ ਲਾਜ ਰੱਖੀ। ਫਿਰ ਉਹਨਾਂ ਨੂੰ ਦੁਨੀਆਂ ਮਰਦ ਦੁਨੀਆਂ ਵਿੱਚ ਕੋਈ ਮਰਦ ਹਰਾਉਣ ਵਾਲਾ ਪੈਦਾ ਨਾ ਹੋਇਆ। ਵਾਹ ਵਾਹ। ਬਾਬਾ ਦੀਪ ਸਿੰਘ ਜੀ ਨੇ ਇੱਥੇ ਅਰਦਾਸ ਕੀਤੀ ਆ, ਹੇ ਧੰਨ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ, ਮੈਂ ਧਰਮ ਦੇ ਕਾਜ ਵਾਸਤੇ ਚੱਲਿਆ, ਮੇਰੇ ਸਿਰ ਤੇ ਮੇਰਾ ਦਾ ਹੱਥ ਰੱਖੀ। ਹੇ ਧੰਨ ਗੁਰੂ ਰਾਮਦਾਸ ਸੱਚਿਆ ਪਾਤਸ਼ਾਹ, ਤੇਰੇ ਦਰ ਤੇ ਕੋਈ ਫੁਲੀਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਪਤਾਸਿਆਂ ਦਾ ਲੈ ਕੇ ਆਉਂਦਾ, ਮੈਂ ਆ ਸਿਰ ਦਾ ਚੜਾਵਾ ਲੈ ਕੇ ਆ ਰਿਹਾ, ਇਹਨੂੰ ਆਪਣੇ ਚਰਨਾਂ 'ਚ ਪ੍ਰਵਾਨ ਕਰ ਲਈ। ਬਾਬਾ ਜੀ ਨੇ ਖੰਡੇ ਨਾਲ ਲੀਕ ਖਿੱਚੀ ਆ, ਉਹ ਲਲਕਾਰ ਸਾਹਿਬ ਗੁਰਦੁਆਰਾ ਅੱਜ ਵੀ ਉੱਥੇ ਮੌਜੂਦ ਆ। ਜਦੋਂ ਤਰਨ ਤਾਰਨ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਓਗੇ, ਉੱਥੇ ਬਾਬਾ ਜੀ ਨੇ ਖੰਡੇ ਨਾਲ ਲੀਕ ਖਿੱਚੀ ਆ, ਉਹ ਸੂਰਮਾ ਲੀਕ ਟੱਪਿਓ ਜਿਹਨੇ ਧਰਮ ਦੇ ਨਾਂ ਤੋਂ ਆਪਣੀ ਜਾਨ ਨਿਸ਼ਾਵਰ ਕਰ ਦੇਣੀ। ਸਿੱਖੋ 10,000 ਸੂਰਮਾ ਛਾਲਾ ਮਾਰਦਾ ਲੀਕ ਟੱਪ ਗਿਆ। ਹੈ ਕੋਈ ਕੌਮ ਉਹ ਜਿਹੜੀ ਮਰਨ ਦੇ ਨਾਂ ਉੱਤੇ ਵੱਧਦੀ ਆ। ਪ੍ਰਬੰਧਕ ਜਾਨੋ, ਨੌਜਵਾਨੋ, ਇਹੋ ਜਿਹੇ ਗੁਰਮਤ ਸਮਾਗਮ ਤੁਹਾਡੀਆਂ ਕਵੀਸ਼ਰਾਂ ਨੂੰ ਬੁਲਾਉਂਦੇ ਰਿਹਾ ਕਰੋ। ਜੇ ਤੁਸੀਂ ਇਤਿਹਾਸ ਨਾਲ ਨਾ ਸੁਣਿਆ ਹੁੰਦਾ, ਤੁਹਾਨੂੰ ਜ਼ਿਮੀਂਦਾਰਾਂ ਨੂੰ ਕਿਸੇ ਨੇ ਅੰਬਾਲਾ ਨਹੀਂ ਸੀ ਟੱਪਣ ਦੇਣਾ। ਇਹ ਤੁਹਾਡਾ ਪਿੱਛੇ ਇਤਿਹਾਸ ਹੀ ਕੰਮ ਕਰ ਰਿਹਾ ਸੀ, ਜਿਨ੍ਹਾਂ ਨੇ ਕਿਹੜੇ ਕਿਹੜੇ ਬੈਰੀਕੇਡ ਤੋੜ ਕੇ ਪਾਣੀ ਦੀਆਂ ਵਿਛਾੜਾਂ ਦੀ ਪਰਵਾਹ ਨਾ ਕਰਦੇ ਹੋਏ, ਅਥਰੂ ਗੋਲੇ ਵੀ ਉਹਨਾਂ ਦੀ ਪਰਵਾਹ ਵੀ ਨਾ ਕਰਦੇ ਹੋਏ ਕਿਸ ਤਰ੍ਹਾਂ ਆਪਣੀ ਮੰਜ਼ਿਲ ਤੇ ਤੁਸੀਂ ਪਹੁੰਚੇ। ਤੁਹਾਡਾ ਇਤਿਹਾਸ ਸਾਨੂੰ ਤੁਹਾਡਾ ਜੰਮਿਆ ਖੂਨ ਨਾੜਾਂ ਵਿੱਚ ਤੋੜ ਰਿਹਾ ਸੀ। ਤੋ ਗੁਰੂ ਕਿਰਪਾ ਕਰੇ, ਜਿਹੜੀਆਂ ਕੌਮਾਂ ਇਤਿਹਾਸ ਨੂੰ ਭੁੱਲ ਜਾਂਦੀਆਂ ਉਹ ਸਮੇਂ ਦੀ ਚਾਲ ਤੋਂ ਪਛੜ ਜਾਇਆ ਕਰਦੀਆਂ। ਸਤਿਗੁਰ ਸੱਚੇ ਪਾਤਸ਼ਾਹ ਦੇ ਸਿੱਖ ਬਾਬਾ ਦੀਪ ਸਿੰਘ ਨੇ ਲੀਕ ਖਿੱਚੀ, ਉਹ ਸੂਰਮਾ ਲੀਕ ਟੱਪਿਓ ਜਿਹਨੇ ਧਰਮ ਦੇ ਨਾਂ ਤੋਂ ਆਪਣੀ ਨਿਸ਼ਾਨ ਜਾਨ ਨਿਸ਼ਾਵਰ ਕਰ ਦੇਣੀ ਹੈ। ਫਟੇ ਹੋਏ ਨਿਹੰਗਾ ਸਿੰਘਾਂ ਦੇ ਬਸਤਰ, ਟੁੱਟੇ ਹੋਏ ਮਾਨਿਆਂ ਦੇ ਕਿਰਪਾਨ, ਕਿਰਪਾਨਾਂ ਦੇ ਮਿਆਨ, ਸਾਰੇ ਸੂਰਮੇ ਛਾਲਾ ਮਾਰ ਕੇ ਲੀਕ ਟੱਪ ਗਿਆ। ਇੱਧਰ ਜਮਾਲ ਖਾਨ ਨੂੰ ਪਤਾ ਲੱਗਾ, ਜਿਹੜਾ ਫੌਜਾਂ ਦਾ ਜਰਨੈਲ ਸੀ, ਕਿ ਬਾਬਾ ਦੀਪ ਸਿੰਘ ਮੇਰੇ ਤੇ ਚੜ੍ਹਾਈ ਕਰਕੇ ਆ ਰਿਹਾ। 40,000 ਫੌਜ ਚੜ ਕੇ ਚੱਬੇ ਦੇ ਮੈਦਾਨ ਵਿੱਚ ਆ ਗਿਆ। ਇੱਕ ਪਾਸੇ ਸਤਿ ਸ੍ਰੀ ਅਕਾਲ ਦੇ ਜਗਾਰੇ, ਇੱਕ ਪਾਸੇ ਜੈ ਅਲੀ ਦੇ ਨਾਰੇ, ਇੱਕ ਪਾਸੇ ਧਰਮ ਦੇ ਨਾਂ ਤੋਂ ਜਾਨਾਂ ਨਿਸ਼ਾਵਰ ਕਰ ਦੇਣ ਵਾਲੇ, ਇੱਕ ਪਾਸੇ ਤਨਖਾਹਾਂ ਵਧਣ ਗਈਆਂ, ਅਹੁਦੇ ਵਧਣ ਗਏ, ਚਾਅ ਨਾਲ ਰਲ ਰਹੇ ਸੀ। ਇੱਥੇ ਕਹਿ ਗੱਜ ਦੀ ਲੜਾਈ ਬਾਬਾ ਦੀਪ ਸਿੰਘ ਦੀਆਂ ਅਬਦਾਲੀ ਦੀਆਂ ਫੌਜਾਂ ਨਾਲ ਹੋਈ। ਬਹੁਤ ਸਾਰੀ ਅਬਦਾਲੀ ਦੀ ਫੌਜ ਮਾਰੀ ਗਈ,
इधर जमाल खान ओनू अपना पासा हौला हुंदा छिड़ा पिया, ओने अपना घोड़ा छेड़िया ते अगे वध्या। इहनू बाबा दयाल सिंह ने कितना रोकिया, बाबा दयाल सिंह ते अमीर जान खान ने कीते आ, सूरमे ने तल्ले ही रोक लिया। वाह, फिर तंदी उत्ते चढ़ाया तीर, आंदे एडे चोर ना खिच के छड़िया, सुका अमीर जान खान दी छाती विचों पार हो गया। सच है, पलाटली खा के घोड़े तो थले डिगया, एदी लोथ नू एदे वारसा ने चुकिया ते तू के पिछे लै गए। अगे वध्या जबरदस्त खान, इहनू रोकिया बाबा बलवंत सिंह ने। बाबा बलवंत सिंह ते भी तीन वार कीते आ। बाबा बलवंत सिंह गतके दा बड़ा वड्डा खिलाड़ी सी, आंदे ते सूरमे ने तिन्ने पासों दी कर दित्ते आ। फिर उंगल महापुरशां दी सलाना याद विच जुड़ बैठे आ, कोई ना कोई बुराई छड के ते चंगाई इत्थों पल्ले बन के खड़नी। नौजवानों, तुहाडे को मोबाइल बड़े बड़े महंगे फड़े तुसी, ट्रैक्टर बहुत महंगे आ होने चाहिए आ, ते स्पीकर ओ तो वड्डे बंदा दिंदा ही नहीं, ते जे शस्त्र देखिए उस पक्ष तो असि बहुत थले। गुरु कृपा करे नाल शस्त्रां नाल भी प्यार करो, शस्त्रां नाल जीओ। शस्त्र के भीन है राज, जो ना पैरे जो ना पैरे तिस बिगरे काज, तिस बिगरे काज। ओना दे काज विघन गए जेड़े कोल शस्त्र नहीं रखन गए। वाह वाह वाह, तीन साल हो गए आ असी सतरिया विखे गए, उत्थे गुरु नानक साहब का विआह पुरब, बटाले के नौजवान बड़ी श्रद्धा भावना मनाउंदे। दवान की समाप्ति तो बाद मैनू उन्हां इक नौजवानां ने जगह विखाई जिथे बंदे की जाके रूह कंब जांदी। 2.5 करोड़ बंदियां दा कातल हिटलर, वो कतलगाह नौजवानां ने विखाई। आंदे भी इस कल्ली कतलगाह दे विच 2.5 लाख यहूदियां नूं उस हिटलर ने मौत दे घाट उतारिया सी। सिंगो वो चैंबर, वो गैस वालियां भट्ठियां ना अज भी उत्थे मौजूद आ, छिया छिया नूं कट्ठे तक हुंदा हुंदा सी। वो वट्टे, वो हथौड़े भी मौजूद आ जिन्हां दे नाल उहनां को गुलामी करवाउंदा रहा। पर जिहड़े बचे हुए यहूदी सी ना उहनां नूं अकल आ गई कि इह गलों गुलामी लाउणी कि तरां। उन्हें फिर अपने बच्चों नूं इन्नी एजुकेशन दित्ती, इन्नी उच्च विद्या उन्हें पढ़ाई। अज तुसी किते भी जाके देख लो, वड्डे वड्डे जिहड़े अफसर मिलणगे उह तुहानूं यहूदियां दे मिलणगे। उह जो एक दूजे नूं मिलदे आ ना, उह पेन गिफ्ट करदे पेन, वी साडी गलों गुलामी इस पेन ने लाई है, सानूं मरने विद्या ते दित्ती आ। विद्या विचारी पर उपकारी, पर उपकारी विद्या ते दित्ती नाल सानू सतगुरु पातशाह ने शस्त्रां दी भी दैत कीती। सच है, जदों महाराज ज्योति जोत समाउण लगे सी ना, उदों कमैत घोड़े ते सतगुरु असवार सन, कनास सतगुरां ने करवाई होई सी। जदों चिखा ते चढ़ लगे ते घोड़े दियां वागां मोड़ के करां पिछां नूं वेख्या, सब खालसा उदों बराग विच सी। ते जितना प्यो नूं पुत्र वेख के प्यार आ जांदा ना, खालसे नूं सुबोधन होके कहण लगे खालसा जी शब्द करके सदे असीं तुहाडे कोल हां। 2 बचन साडे चेते रखियो, गुरबाणी ते वाहिगुरु मंत्र नूं कदे ना विसारियो, ते शस्त्र विद्या दा अभ्यास ना त्यागियो। ਉਹ ਦੁਨੀਆਂ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ। ਇਹ ਮਹਾਰਾਜ ਦੇ ਇਤਿਹਾਸਕ ਬਚਨ ਆਉਂਦੇ ਆ। ਵੇਖਿਓ ਗੁਰੂ ਮਹਾਰਾਜ ਦੀ ਧਰੋਹਰ ਸਾਡੇ ਕੋਲ ਹੈ ਨਹੀਂ ਹੈ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜਾਓ, ਜਦੋਂ ਇੱਕ ਪੀੜਾ ਸਾਹਿਬ ਬਾਕੀ ਬਚ ਜਾਂਦਾ ਨਾ,
फिर आने भी हम बाबा दीप सिंह दे शस्त्र आऊंगे। वो एड्डा वड्डा कमर कसा नाभे वाले राजा ने हुण इक तेगा भेट कीता जेदे श्री केसगढ़ तख्त ते हुण दर्शन करवाए जांदे ते मीरी पीरी दे मालक गुरु हरगोबिंद साहब दा ओ तेगा जिद मैं सतगुर ने काले खां नूं फड़िया सी ते जदों काले खां दे सिर चों तेगा मारिया सी ना घोड़े दी काठी तक वड़ता सी काले खां। संत बाबा गुरबचन सिंह जी खालसा पिंडरां वाले इहदा हवाला दिया करदे सी भी हजूर दे मन दे अंदर दया इन्नी आ वाहिगुरु भी फुल दे टुटण दा भी सतगुरु नूं दुख हुंदा पर जदों मेरे पातशाह पीर रस लचाउंदे आ वाह वाह जदों तेगा छड़दे फिर लोहे दी संजोग बख्तरां नूं कटदा होया घोड़े दी काठी नूं वढ के पार हो जांदा। सच है इस वास्ते भाई शस्त्रधारी होना आए सिख वास्ते तेग ते सिर हलूणे वास्ते तेग ए हर घर दे विच होनी अति जरूरी है। को किसी को राज ना दे हैं जो ले हैं निज बल से ले बल से ले हैं तो गुरु कृपा करे बाबा दीप सिंह जी दे नाल दे साथी बाबा बलवंत सिंह जी ने आंदे उंगल ते चढ़ा के चक्कर इन्ना जोर नाल घुमा के छड्या हाथी दी हमारी च बैठा सी जबरदस्त खान पापी दा सिर सूरमे दे चक्कर ने इतना ला के रख दिता जितना कमियार चक तो भांडा ला के रख दे। वाह वाह एदा भरा रुस्तम खान देख रहा सी उहने आख्या बाबा बलवंत सिंह दूरों चक्रां दे नाल वार करना है कोई मर्दा वाला काम नहीं है कोई बहादुरी नहीं जे कोई तेरे विच जुरत है ना वाह वाह ते फिर मेरे नाल हथों थी आके वेख जियो। बाबा बलवंत सिंह ने आख्या रुस्तम खाना मेरा जी करता सी भी एक चक्कर तेरे ले भी छड के तेनू भी तेरे भरा दे कोल ही पहुंचा दिता पर जे तेरा हथों हथी लड़नू जी करता ना ते फिर सूरमा त्यार पर त्यार आंदे दवां दा कह कच जंग होया दवे सूरमे शहादत दे जाम पी गए। वधिया फौजां दा जरनैल जमाल खान इन्हें आख्या बाबा दीप सिंह मेरे वेदियां वेदियां तेरिया फौजा ने मेरिया फौजा दे कान ला के रख दिते मेरा जी करदा मैं तेरे ना कले ना कला लड़ा। बाबा दीप सिंह घोड़े तो थले उतरिया जमाल खान उतरिया आंदे इत्थे इन्ना कह का जंग होया लड़द्या लड़द्या दवा सूरमियां दे सीस जड़े धड़ तो जुदा हो गया भाई हौणी ने मेहना मारिया ओ बाबा दीप सिंह बड़े दम गजे मारदा सा मैं गुरु का हरमंदर आजाद करा के फिर शहादत दे जान पीऊंगा ओ इत्थे तेरा ला लिया ही मैनू अज पता लगा भी अमर शाके भी सिंह झूठ बोल गया ओ कलगियां वाले दा सिंह होके ते झूठ मारिया ही। हौणी ने आख्या बाबा मैं तेनू आख्या सी कि मैं तेरा परम सिरे नूं चण देना मैनू लोक हौणी आंदे आ मैं वड्या वड्या दे मान तोड़ दिते आ मेरी डायरी विच तेरे स्वास मुक चुके आ। वाई, वाई, वाई। बाबा दीप सिंह ने आख्या होनिए ए तेरी डायरी ए दुनिया वास्ते बनी है ए मेरे वास्ते नहीं वाह वाह मेरिया रगां दे विचों कलगियां वाले पातशाह दे खंडे बाटे दा अमृत निकलिया मैं अपना प्रण पूरा करके शहादत दे जाम फेर ही पीऊंगा। बाबा दीप सिंह जी जिन्हां ने ओ भोरा अज भी मौजूद आ छोटियां इट्टां दा बनिया होया दमदमा साहब किते जायो उन्हां दवां कंधां दे विच वड्डे वड्डे मेप गड्डे मेप अज दे बच्चियां नूं नहीं पता मेप किहनूं आंदे सियाणियां मावां जाणदियां जिहड़ा बहुत वड्डा घड़ा होवे ना कच्चा घड़ा उहनूं मेप कहा जांदा ओ दवां कंधां च अज वी गड्डे आ ਤੁਸੀਂ ਜਾ ਕੇ ਵੇਖ ਸਕਦੇ ਜੇ ਇੱਕ ਚ ਭੁੱਜੇ ਛੋਲੇ ਹੋਇਆ ਕਰਦਾ ਸੀ ਤੇ ਇੱਕ ਵਿੱਚ ਜਲ ਹੋਇਆ ਕਰਦਾ ਸੀ
ਉਹ ਪੁੱਜੇ ਛੋਲੇ ਤੇ ਜਾ ਜਲ ਛਾ ਕੇ ਕਿੰਨਾ ਕਿੰਨਾ ਸਮਾਂ ਬਾਬਾ ਦੀਪ ਸਿੰਘ ਨੇ ਉਸ ਭੋਰੇ ਵਿੱਚ ਬਹਿ ਕੇ ਬੰਦਗੀ ਕਰਨੀ ਤੇ ਉਸ ਫਿਰ ਸਿਮਰਨ ਦੀ ਸ਼ਕਤੀ ਨੇ ਸੀਸ ਤਲੀ ਤੇ ਚੁੱਕ ਲਿਆ ਤੇ ਫਿਰ ਦੁਸ਼ਮਣਾਂ ਨੂੰ ਚਰੀ ਵਾਂਗ ਵੱਢਦਾ ਹੋਇਆ ਬਾਬਾ ਦੀਪ ਸਿੰਘ ਜੀ ਕਿਸ ਤਰ੍ਹਾਂ ਹਰਿਮੰਦਰ ਆਜ਼ਾਦ ਕਰਾ ਰਿਹਾ ਛੰਦ ਦਾ ਸਿਰ ਲੇਖ ਹੈ ਉਹ ਖੰਡਾ ਦੂਲੇ ਸ਼ੇਰ ਦਾ ਨਿੱਕੇ ਨਹੁੰ ਲਾਵੇ ਸੀਸ ਤਲੀ ਤੇ ਰੱਖ ਕੇ ਓਏ ਸਿੰਘ ਲੜਦਾ ਹੀ ਜਾਵੇ ਸਿੰਘ ਲੜਦਾ ਹੀ ਜਾਵੇ ਵਾਹ ਆਂਦੇ ਬਾਬਾ ਦੀਪ ਸਿੰਘ ਦੇ ਖੰਡੇ ਨੇ ਆਹਾ ਇਹੋ ਜੀ ਵਾਡ ਪਾਈ ਉਹ ਦੁਸ਼ਮਣਾਂ ਨੇ ਲਾਹੌਰ ਜਾ ਕੇ ਸਾਹ ਲਿਆ ਲਾਹੌਰ ਜਾ ਕੇ ਉਹਨਾਂ ਆਖਿਆ ਓਏ ਖਾਨਾ ਉਹ ਸਾਨੂੰ ਜਿਉਂਦਿਆਂ ਨਾਲ ਲੜਨ ਕਰਾਇਆ ਕਿ ਮਰਿਆ ਨਾ ਉਹਨੇ ਆਖਿਆ ਕੋਈ ਮਰ ਕੇ ਵੀ ਲੜਦਾ ਉਹਨੇ ਆਖਿਆ ਬਾਬਾ ਦੀਪ ਸਿੰਘ ਬੁੱਢਾ ਜਿਹਾ ਇੱਕ ਰਾਸੀ ਉਹਨੂੰ ਵੱਢ ਕੇ ਸੁੱਟ ਦਿੱਤਾ ਉਹਦੇ ਨਾਲ ਦੇ ਸਾਥੀ ਆਖਿਆ ਇਹਦਾ ਅਜੇ ਕੀ ਨਿਕਲਿਆ ਉਹ ਫਿਰ ਉੱਠ ਕੇ ਲੜਨ ਲੱਗ ਪਿਆ ਉਹਨੇ ਆਖਿਆ ਕੱਲਾ ਹੀ ਕਿ ਹੋਰ ਵੀ ਕੋਈ ਉਹਨੇ ਆਖਿਆ ਉਹਨੇ ਕੱਲੇ ਨੇ ਸਾਨੂੰ ਪਿੱਛਾ ਪਾ ਕੇ ਵੇਖਣ ਹੀ ਨਹੀਂ ਦਿੱਤਾ ਸਾਨੂੰ ਮੈਂ ਦਾ ਵੀ ਉਹਦੇ ਨਾਲ ਦੇ ਸਾਥੀ ਵੀ ਉੱਠ ਪਏ ਹੋਣੇ ਆਂਦੇ ਬਾਬਾ ਦੀਪ ਸਿੰਘ ਨੇ ਜਾ ਕੇ ਪ੍ਰਕਰਮਾ ਚ ਆਵਾਜ਼ ਦਿੱਤੀ ਆ ਕੋਈ ਹੈ ਇੱਥੇ ਹੋਰ ਗੁਰੂ ਕੇ ਹਰਿਮੰਦਰ ਦੀ ਬੇਨਤੀ ਕਰਨ ਵਾਲਾ ਅਗੰਮੇ ਆਵਾਜ਼ ਆਈ ਵੀ ਹੁਣ ਕੋਈ ਨਹੀਂ ਰਹਿ ਗਿਆ ਫਿਰ ਬਾਬਾ ਦੀਪ ਸਿੰਘ ਨੇ ਆਪਣੇ ਸਿਰ ਦਾ ਚੜਾਵਾ ਉਹ ਗੁਰੂ ਰਾਮਦਾਸ ਦੇ ਚਰਨਾਂ ਚ ਭੇਟ ਕੀਤਾ